विजिलेंस ब्यूरो ने सरकारी मुलाजिमों को हनी ट्रैप में फंसाकर ब्लैकमेल करने वाले हेड कांस्टेबल को उसकी दो महिला साथियों सहित काबू किया है। इस मामले में जानकारी देते हुए एसएसपी विजिलेंस दलजिंदर सिंह ढिल्लों ने बताया कि उन्हें एक सरकारी कर्मचारी ने शिकायत दी थी कि हवलदार राजा सिंह, जो कि इस समय कालासंघिया चौकी जिला कपूरथला में तैनात है, और उसने अपनी दो महिला साथियों से उसे ब्लैकमेल कर उस पर रंग रलियाँ मनाने का पर्चा दर्ज करवाने की धमकी देकर 50,000 रुपये हड़प लिए हैं और आगे भी 2 लाख रुपये की मांग कर रहा है। शिकायत मिलने पर एसएसपी दलजिंदर सिंह ढिल्लों के दिशा निर्देशों पर डीएसपी विजिलेंस की अगुवाई में एक टीम तैयार की, जिन्होंने ट्रैप लगाकर हवलदार राजा सिंह व उसकी दो महिला साथियों को काबू कर लिया है। जी आज जी प्रेस कॉन्फ्रेंस हो रही है वो किसी खास कारण वजह करके असं कर रहे हैं, क्योंकि कल जिहड़ा हैगा आ वो एक पुलिस कर्मचारी हैड कॉन्स्टेबल राजा सिंह जिहड़ा कि कपूरथला पोस्टेड आ, ਉਹਨੂੰ ਅਤੇ ਉਸਦੀਆਂ ਦੋ ਸਾਥਣਾਂ ਨੂੰ ਜਿਹੜੀਆਂ ਕਿ ਗੁਰੂ ਗੋਬਿੰਦ ਸਿੰਘ ਐਵਨਿਊ ਅਤੇ ਸੂਰਿਆ ਇਨਕਲੇਵ ਦੇ ਵਿੱਚ ਰਿਹਾਇਸ਼ ਰੱਖਦੀਆਂ, ਉਹਨਾਂ ਨੂੰ ਇੱਕ ਸਰਕਾਰੀ ਮੁਲਾਜ਼ਮ ਪਾਸੋਂ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। 50,000 ਰੁਪਏ ਦੀ ਰਾਸ਼ੀ ਜਿਹੜੀ ਹੈਗੀ ਆ ਉਹ ਮੌਕੇ ਤੋਂ ਬਰਾਮਦ ਕੀਤੀ ਗਈ ਤਿੰਨਾਂ ਪਾਸੋਂ। ਇਹਦੇ ਪਿੱਛੇ ਜਾਈਏ ਘਟਨਾ ਚੱਕਰ ਦੇ ਵਿੱਚ, ਅਤੇ ਇਹ ਇੱਕ ਕਿਸਮ ਦਾ ਹਨੀ ਟਰੈਪ ਆ ਜਿਹੜਾ ਕਿ ਰਾਜਾ ਸਿੰਘ ਆਪਣੀ ਦੋਸ਼ਣ ਜਿਹੜੀਆਂ ਦੋਸ਼ੀ ਸਾਥਣਾਂ ਦੇ ਨਾਲ ਮਿਲ ਕੇ ਖਾਸ ਤੌਰ 'ਤੇ ਸਰਕਾਰੀ ਕਰਮਚਾਰੀਆਂ ਜਾਂ ਅਧਿਕਾਰੀਆਂ ਦੇ ਨੂੰ ਆਪਣੇ ਜਾਲ ਵਿੱਚ ਫਸਾ ਕੇ ਲਵਾਉਂਦਾ ਸੀ। ਤੋ ਸਾਡੀ ਇਨਵੈਸਟੀਗੇਸ਼ਨ 'ਚ ਇਸ ਗੱਲ ਸਾਹਮਣੇ ਆਈ ਆ ਕਿ ਜਿਹੜਾ ਸਾਡਾ ਸ਼ਿਕਾਇਤਕਰਤਾ ਆ ਉਹ ਇੱਕ ਸਰਕਾਰੀ ਕਰਮਚਾਰੀ ਆ, ਔਰ ਉਸਦੀ ਜਿਹੜੀ ਜਾਣ ਪਛਾਣ ਆ ਫੇਸਬੁੱਕ ਅਤੇ ਵਟਸਐਪ ਦੇ ਜ਼ਰੀਏ ਰਾਜਾ ਸਿੰਘ ਦੀਆਂ ਜਿਹੜੀਆਂ ਸਾਥੀ ਦੁਸ਼ਮਣਾਂ ਉਹਨਾਂ ਦੇ ਨਾਲ ਹੋਈ ਸੀਗੀ। ਉਹਨਾਂ ਨੇ ਕੱਲ੍ਹ ਇਸ ਨੂੰ ਜਿਹੜਾ ਹੈਗਾ ਆ ਇੱਕ ਹਫ਼ਤਾ ਪਹਿਲਾਂ ਜਿਹੜੇ ਇਹਨੂੰ ਬੁਲਾਇਆ ਗਿਆ ਸੀ ਆਪਣੇ ਫਲੈਟ 'ਤੇ, ਉੱਥੇ ਰਾਜਾ ਸਿੰਘ ਨੇ ਯੂਨੀਫਾਰਮ ਦੇ ਵਿੱਚ ਜਿਹੜੀ ਹੈਗੀ ਆ ਉੱਥੇ ਰੇਡ ਕੀਤੀ। ਰੇਡ ਕਰਨ ਤੋਂ ਬਾਅਦ ਉਸ ਗੱਲ 'ਤੇ ਧਮਕਾਇਆ ਗਿਆ ਕਿ ਜੇਕਰ ਉਹਦੇ ਨਾਲ ਥਾਣੇ ਨਹੀਂ ਚੱਲਦਾ ਤਾਂ ਉਹਨੂੰ ਰਿਸ਼ਵਤ ਦੇ ਕੇ ਮਾਮਲੇ ਨੂੰ ਸੈਟਲ ਕਰ ਸਕਦਾ। ਸੋ ਮਜਬੂਰੀ ਦੇ ਬਸ ਜਿਹੜੇ ਹੈਗੇ ਆ ਸਾਡੇ ਕੰਪਲੇਨੈਂਟ ਨੂੰ ਰਾਜਾ ਸਿੰਘ ਨੂੰ ਜਿਹੜੇ 1,00,000 ਰੁਪਏ ਦੇ 2 ਚੈੱਕ ਜਿਹੜੇ ਹੈਗੇ ਆ ਉਹ ਬਲੈਂਕ ਸਾਈਨ ਕਰਕੇ ਦੇਣੇ ਪਏ। ਉਸ ਤੋਂ ਬਾਅਦ ਸੈਟਲ ਹੋ ਗਿਆ ਕਿ 50,000 ਦੀਆਂ ਕਿਸ਼ਤਾਂ ਦੇ ਵਿੱਚ ਰਾਜਾ ਸਿੰਘ ਨੂੰ ਜਿਹੜੀ ਹੈਗੀ ਆ ਰਿਸ਼ਵਤ ਦੇ ਰੂਪ ਵਿੱਚ ਪੈਸੇ ਦਿੱਤੇ ਜਾਣਗੇ। ਕੱਲ੍ਹ ਪਹਿਲੀ ਕਿਸ਼ਤ ਦੇ ਰੂਪ ਵਿੱਚ ਉਹ 50,000 ਰੁਪਇਆ ਦੇਣ ਆਇਆ ਸੀ। ਉਸ ਤੋਂ ਪਹਿਲਾਂ ਵਿਜੀਲੈਂਸ ਬਿਊਰੋ ਦੇ ਸੰਪਰਕ ਵਿੱਚ ਆਇਆ ਔਰ ਰਾਜਾ ਸਿੰਘ ਅਤੇ ਉਸਦੀ ਸਾਥਣਾਂ ਵੱਲੋਂ ਵਿਛਾਏ ਗਏ ਹਨੀ ਟਰੈਪ ਦੇ ਉੱਤੇ ਵਿਜੀਲੈਂਸ ਬਿਊਰੋ ਨੇ ਆਪਣਾ ਜਿਹੜਾ ਹੈਗਾ ਆ ਵਿਜੀਲੈਂਸ ਟਰੈਪ ਲਾਇਆ ਔਰ ਮੌਕੇ 'ਤੇ ਰੰਗੇ ਹੱਥੀਂ ਉਹਨਾਂ ਨੂੰ ਰਿਸ਼ਵਤ ਲੈਂਦੇ ਹੋਏ ਗ੍ਰਿਫਤਾਰ ਕੀਤਾ ਗਿਆ। ਸਰ ਇੱਕ ਕੁਐਸਚਨ ਹੈਗਾ ਕਿ ਇੱਕ ਤੁਸੀਂ ਦੱਸਿਆ ਕਿ ਐਕਸ ਵਾਈਫ ਹੈਗੀ ਹੈ ਕੋਈ ਪੁਲਿਸ ਮੁਲਾਜ਼ਮ ਦੀ, ਜੀ ਉਹ ਉਹਦੀ ਫਰੈਂਡ ਸੀ ਕਿ ਦੂਸਰੀ ਵਾਲੀ ਉਹਦੀ ਫਰੈਂਡ ਸੀਗੀ, ਮਤਲਬ ਕਿੱਦਾਂ ਸੀਗਾ ਕੰਟੈਕਟ ਆਪਸ ਜਿਹੜਾ ਜਿਹੜੀ ਲੜਕੀ ਐਕਸ ਵਾਈਫ ਆ ਉਹ ਉਹਦੀ ਫਰੈਂਡ ਹੈਗੀ ਆ, ਦੂਸਰੇ ਵੀ ਉਹਦੀ ਮਹਿਲਾ ਦੋਸਤ ਹੈਗੀ ਆ, ਬਟ ਉਹ ਇੰਨੀ ਜ਼ਿਆਦਾ ਨਹੀਂ ਜਿੰਨੀ ਜਿਹੜੀ ਹੈਗੀ ਆ ਪੁਲਿਸ ਕਰਮਚਾਰੀ ਦੀ ਜਿਹੜੀ ਐਕਸ ਵਾਈਫ ਆ। ਡਿਵੋਰਸੀ ਆ, ਡਿਵੋਰਸ ਹੋਇਆ ਉਹਦਾ, ਉਹ ਮਹਿਲਾ ਦੋਸਤ ਹੋਈ ਹੈ। ਠੀਕ ਜੀ, ਸੋ ਇਹ ਗੁਜ਼ਾਰਿਸ਼ ਆ, ਅਸੀਂ ਖਦਸ਼ਾ ਪ੍ਰਗਟਾਉਂਦੇ ਹਾਂ ਕਿ ਜਿਸ ਤਰ੍ਹਾਂ ਦਾ ਇਹਨਾਂ ਨੇ ਆਪਣਾ ਹਨੀ ਟਰੈਪ ਨੈਟਵਰਕ ਚਲਾਇਆ ਹੋਇਆ ਸੀ, ਹੋ ਸਕਦਾ ਕਿ ਖਾਸ ਤੌਰ 'ਤੇ ਸਰਕਾਰੀ ਅਧਿਕਾਰੀ ਅਤੇ ਕਰਮਚਾਰੀਆਂ ਨੂੰ ਆਪਣੇ ਜਾਲ ਵਿੱਚ ਫਸਾਉਂਦੇ ਆ, ਅਤੇ ਇਸ ਤਰ੍ਹਾਂ ਦੇ ਸਰਕਾਰੀ ਅਧਿਕਾਰੀ ਜਾਂ ਪਬਲਿਕ ਦੇ ਕੁਛ ਜਿਹੜੇ ਹੈਗੇ ਆ ਚੁਣਿੰਦਾ ਬੰਦੇ ਉਹਨਾਂ ਦੇ ਗਲਤ ਟਰੈਪ ਵਿੱਚ ਆ ਗਏ ਹੋਣ ਔਰ ਸਮਾਜਿਕ ਸ਼ਰਮ ਹਯਾ ਕਰਕੇ ਉਹ ਵਿਜੀਲੈਂਸ ਬਿਊਰੋ ਪਾਸ ਨਾ ਆਏ ਹੋਣ ਜਾਂ ਇਹ ਕਹਿ ਲਓ ਕਿ ਮੁਕਾਮੀ ਪੁਲਿਸ ਪਾਸ ਵੀ ਨਾ ਗਏ ਹੋਣ। ਤੋ ਅਸੀਂ ਅਪੀਲ ਕਰਦੇ ਹਾਂ ਕਿ ਜੇ ਅਜਿਹਾ ਕਿਸੇ ਨਾਲ ਪਹਿਲਾਂ ਹੋ ਚੁੱਕਾ, ਕਿਉਂਕਿ ਇਹ ਰਾਜਾ ਸਿੰਘ ਨੂੰ ਇਹ ਨੋਨ ਹੈਗਾ, ਅਤੇ ਉਹਦੇ ਮੱਦੇਨਜ਼ਰ ਹੁਣ ਵੀ ਵਿਜੀਲੈਂਸ ਬਿਊਰੋ ਪਾਸ ਆ ਕੇ ਆਪਣੀ ਜਿਹੜੀ ਹੈਗੀ ਆ ਉਹ ਸ਼ਿਕਾਇਤ ਗੁਪਤ ਤਰੀਕੇ ਨਾਲ ਦੱਸ ਸਕਦੇ ਆ, ਜਿਹੜੇ ਕਿ ਅਸੀਂ ਸਾਰੇ ਪ੍ਰਬੰਧ ਕਰਕੇ ਉਹਨਾਂ ਦੀ ਜਿਹੜੀ ਆਈਡੈਂਟੀਫਿਕੇਸ਼ਨ ਆ ਉਹ ਜਿਹੜੀ ਹੈਗੀ ਗੁਪਤ ਰੱਖਾਂ। ਸਰ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਸਰ? ਕਿਉਂਕਿ ਇਹਨਾਂ ਦੇ ਸੰਪਰਕ ਵਿੱਚ ਪਿਛਲੇ 2 ਸਾਲ ਤੋਂ ਆ, ਉਹ ਅਸੀਂ ਤਫਤੀਸ਼ ਕਰ ਰਹੇ ਹਾਂ ਕਿ 2 ਸਾਲ ਦੇ ਦੌਰਾਨ ਕਿੰਨੇ ਕੁ ਲੋਕਾਂ ਨੂੰ ਇਹਨਾਂ ਨੇ ਜਿਹੜਾ ਹੈਗਾ ਇਸ ਤਰੀਕੇ ਦੇ ਨਾਲ ਆਪਣੇ ਹਨੀ ਟਰੈਪ ਵਿੱਚ ਫਸਾ ਕੇ ਰਿਸ਼ਵਤ ਦੇ ਪੈਸੇ ਲਏ ਆ। ਉਹ ਜਿਹੇ ਇਨਵੈਸਟੀਗੇਸ਼ਨ ਦਾ ਹਿੱਸਾ ਜਿਸ ਤਰ੍ਹਾਂ ਮੈਚੋਰ ਹੋਏਗੀ ਫਿਰ ਤੁਹਾਨੂੰ ਦੁਬਾਰਾ ਅਸੀਂ ਦੱਸ ਦੇਵਾਂਗੇ। ਜਿਹੜਾ ਸਰ ਅਫੀਸਰ ਹੈ ਲੋਕਲ ਹੈ ਜਾਂ ਬਾਹਰ ਦੇ ਡਿਸਟ੍ਰਿਕਟ ਦਾ ਹੈਗਾ ਜਾਂ ਨਹੀਂ? ਬਾਹਰਲੇ ਡਿਸਟ੍ਰਿਕਟ ਦਾ, ਬਾਹਰਲੇ ਦਾ, ਕਿਉਂਕਿ ਫੇਸਬੁੱਕ ਤਾਂ ਕਿਸੇ ਨੂੰ ਵੀ ਤੁਸੀਂ ਫਰੈਂਡ ਰਿਕੁਐਸਟ ਭੇਜ ਸਕਦੇ ਆ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਜਿਹੜੇ ਪ੍ਰੋਫਾਈਲਸ ਹੈਗੇ ਆ ਫੇਸਬੁੱਕ ਉੱਤੇ ਨਸ਼ਰ ਕੀਤੇ ਹੁੰਦੇ ਆ, ਕੋਈ ਆਪਣਾ ਅਹੁਦਾ ਦੱਸਦਾ, ਕੋਈ ਮਹਿਕਮਾ ਦੱਸਦਾ ਆ, ਉੱਥੋਂ ਪਤਾ ਲੱਗ ਜਾਂਦਾ ਕਿ ਸਰਕਾਰੀ ਮਹਿਕਮੇ ਦੇ ਆ। ਤੁਸੀਂ ਕਹਿੰਦੇ ਵਿਜੀਲੈਂਸ ਨਾਲ ਬੰਦੇ ਦੱਸ ਸਕਦੇ ਨੇ, ਉਹ ਕਿੱਦਾਂ ਦੱਸ ਸਕਦੇ, ਕਿੱਦਾਂ ਪ੍ਰੋਸੀਜਰ ਤੁਹਾਡੇ ਨਾਲ ਆਉਣਾ ਪੈਣਾ ਉਹਨਾਂ ਨੂੰ?
हाँ साडा देखो इस केस दे विच अपना टोल फ्री नंबर है साडा 1800-1800-1000-1800-1000-1000 ते वो टोल फ्री कॉल करके भी दस सकते हैं। मेरा दफ्तर बिजनेस ब्यूरो जलंधर रेंज जिहड़ा कि डिस्ट्रिक्ट एडमिनिस्ट्रेटिव कंपलैक्स में उत्थे आ सकते हैं। DSP यूनिट का भी डिस्ट्रिक्ट एडमिनिस्ट्रेटिव कंपलैक्स के हैगा उत्थे आ सकते हैं, पहुँच के भी अप्रोच कर सकते हैं और टोल फ्री नंबर पर भी कॉल करके कर सकते हैं। पूरा मामला हरी एनकाउंटर जलंधर से कैमरामैन अजय के साथ विनोद पिंटा की रिपोर्ट।